ਰਾਜੀ ਬਾਜੀ ਹੈ ਹਾਂਜੀ ਨਾਲ ਲਿੰਕੋ ਫੈਮਿਲੀ ਕੀ ਹਾਲ ਚਾਲ ਜੇ ਵਧੀਆ ਹੋ ਤਕੜੇ ਹੋ ਰਾਜੀ ਬਾਜੀ ਹੋ। ਇਸ ਟਾਈਮ ਮੇਰਾ ਮਸੇਰ ਨਾਲ ਡੱਡੀ ਸਾਡੀ ਚੈਂਪੀ ਦੀ ਡੱਡੀ ਹੈ ਬਾਈ ਕੋਜੀ ਦੀ ਡੱਡੀ ਹੈਗੇ ਆ ਜੀ ਪਿੰਡ ਮਾਲਚੱਕ ਠੀਕ ਆ ਨਾਨਕੇ ਕਰਾਂਗਾ ਆਹੋ ਨਾਨਕੇ ਪਿੰਡ ਜਾ ਰਹੇ ਆ ਜੀ। ਹਾਂ ਅੱਜ ਤੱਕ ਨਹੀਂ ਕਦੀ ਹਾਏ ਓਏ ਲਓ ਜੀ ਓਏ आए हुए गड्डी जी बह गए हैं आपको जो है अनाउंसमेंट की जाती है कि अपने अपने सीट बेल्ट जो है बांध लीजिए क्योंकि गाड़ी रवाना होने में कुछ मिनट बाकी हैं और हम रेडी हैं। गाड़ी बैक होने के लिए तैयार है और हम अब बैक कर रहे हैं अपनी गाड़ी को आहिस्ता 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 पीछे पीछे जा रही है। मुझे उम्मीद है कि आपको ये वीडियो अच्छी लगे। ठीक है हम रवाना हो चुके हैं। मेहरबानी अपने सीट पैड जो है बांध लीजिए। जी सोने चंद मुखना पहुँच आए जी नानके पिंड ठीक आ पन्नू हाउस ओके हो गया जी। लो यार साढ़े नानकिया का घर आ गया साडा ब्लॉगर भाई किदा ठीक है भाई राजी बाजी है हाँ जी
ਲਓ ਜੀ, ਆ ਸਾਈਕਲ ਆ ਬਾਈ ਦਾ, ਠੀਕ ਆ। ਇਹ ਬਾਈ ਬਹੁਤ ਲੌਂਗ ਰੂਟ ਕਰਦਾ ਸਾਈਕਲ ਤੇ, ਠੀਕ ਆ। ਤੇ ਇਹ ਬਾਈ ਦਾ ਨਾਮ ਹੈਗਾ ਜੀ ਉਸਮਾਨ ਬਾਈ, ਇਹ ਸਾਡਾ ਕੈਮਰਾਮੈਨ ਵੀ ਆ। ਤੇ ਉਧਰੋਂ ਸ਼ਰੋਤ ਭਾਈ ਗੱਡੀ ਦੇ ਆ ਇੰਟਰ ਕਰਵਾ ਰਹੀ ਹੈ ਗੱਡੀ ਦੀ। ਆਮ ਹੁਣ ਦਿਓ ਬਸ ਸੀਗੀ ਗੱਡੀ ਨਹੀਂ ਲੰਘਣੀ ਸੀਗੀ, ਗੱਡੀ ਲੰਘ ਹੀ ਗਈ ਆ। ਬਹੁਤ ਵਧੀਆ ਲੱਗਾ। ਲਓ ਜੀ, ਦੁੱਧ ਪੱਤੀਆਂ ਆ ਗਈਆਂ, ਠੀਕ ਆ। ਨਾਲ ਨਿੰਮਕੋ, ਠੀਕ ਆ। ਨਾਲ ਸ਼ਰੋਤ ਭਾਈ ਬੈਠੇ ਆਪਣੇ। ਹਾਂਜੀ, ਪਹਿਲੇ ਪੇਟ ਪੂਜਾ ਫਿਰ ਕਾਮ ਪੂਜਾ। ਲਓ ਜੀ, ਦੁੱਧ ਪੱਤੀਆਂ ਚੱਲ ਪਿਆ ਹੁਣ, ਠੀਕ ਆ। ਕੌਲੀਆਂ 'ਚ ਲੱਡੂ ਸ਼ਰੀਫ ਜਿਹੜੇ ਦਿੱਤੇ ਜਾਂਦੇ ਆ ਤਬਰਕ, ਠੀਕ ਆ। ਪਹਿਲੇ ਉਦਾਂ ਹੀ ਪਏ ਨਹੀਂ ਸੀਗੇ। ਲਓ ਜੀ, ਨਾਲ ਆ ਗਿਆ ਟੱਕ, ਨਾਲ ਸੁਪਰ ਆ ਗਿਆ। ਇੱਕ ਵਾਸ਼ਰੂਮ ਵੀ ਬਣਾਉਣੀ ਜਾ ਕੇ। ਠੀਕ ਆ ਬਾਈ, ਬਣਾ ਦਿਆਂਗੇ। ਬਣਾਉਣੀ ਪੈਣੀ ਹੈ ਜੀ, ਬਣਾਉਣੀ ਪੈਣੀ ਹੈ। ਆ ਆਪਣੇ ਹੈਗੇ ਆ ਜੀ ਸਮਾਨ ਬਾਈ। ਸਮਾਨ ਬਾਈ ਵੇਖੀ ਨਾ ਜਾਓ, ਖਾਓ ਲੋ ਵਾਲੋ। ਨਹੀਂ ਨਹੀਂ, ਅੱਛਾ ਜੀ।